ਲੋਕ ਸਭਾ ਚੋਣਾਂ ਦੇ ਚਲਦੇ ਭਾਵੇਂ ਭਾਜਪਾ ਵੱਲੋਂ ਆਪਣੇ ਉਮੀਦਵਾਰ ਦੇ ਨਾਮ ਦਾ ਐਲਾਨ ਨਹੀਂ ਕੀਤਾ ਗਿਆ ਹੈ, ਪਰ ਲੋਕ ਸਭਾ ਚੋਣਾਂ ਕਰਕੇ ਕਾਂਗਰਸ ਦੇ ਉਮੀਦਵਾਰ ਸੁਨੀਲ ਜਾਖੜ ਵੱਲੋਂ ਲਗਾਤਾਰ ਸਰਗਰਮੀਆਂ ਵਧਾਈਆਂ ਜਾ ਰਹੀਆਂ ਹਨ, ਜਿਸ ਦੇ ਚਲਦੇ ਸ਼ੁਰੂਆਤੀ ਦੌਰ ਵਿੱਚ ਸੁਨੀਲ ਜਾਖੜ ਵੱਲੋਂ ਵਰਕਰਾਂ ਦੇ ਨਾਲ ਬੈਠਕ ਕਰਕੇ ਚੋਣ ਰਾਜਨੀਤੀ ਬਣਾਈ ਜਾ ਰਹੀ ਹੈ ਅਤੇ ਇਸੇ ਦੇ ਚਲਦੇ ਅੱਜ ਸੁਨੀਲ ਜਾਖੜ ਵੱਲੋਂ ਪਠਾਨਕੋਟ ਫੇਰੀ ਕੀਤੀ ਗਈ ਅਤੇ ਵਰਕਰਾਂ ਦੇ ਨਾਲ ਬੈਠਕ ਕਰਕੇ ਚੋਣਾਂ ਦੀ ਰਾਜਨੀਤੀ ਤੇ ਵਿਚਾਰ ਵਟਾਂਦਰਾ ਵੀ ਕੀਤਾ ਗਿਆ। ਵਰਕਰਾਂ ਦੇ ਨਾਲ ਬੈਠਕ ਕਰਨ ਪਠਾਨਕੋਟ ਪਹੁੰਚੇ ਸੁਨੀਲ ਜਾਖੜ ਦੇ ਨਾਲ ਜਦ ਨਿਊਜ਼ ਨੰਬਰ ਦੀ ਟੀਮ ਨੇ ਗੱਲਬਾਤ ਕੀਤੀ ਤਾਂ ਉਹਨਾਂ ਡੋਪ ਟੈਸਟ ਤੇ ਬੋਲਦੇ ਆਖਿਆ ਕਿ ਡੋਪ ਟੈਸਟ ਦੇ ਨਾਲ ਲੀਡਰਾਂ ਦੀ ਨੀਅਤ ਦਾ ਵੀ ਟੈਸਟ ਹੋਣਾ ਚਾਹੀਦਾ ਹੈ। ਅਕਾਲੀ ਦਲ ਅਤੇ ਭਾਜਪਾ ਨੂੰ ਸਿੱਧੇ ਹੱਥੀ ਲੈਂਦੇ ਉਹਨਾਂ ਕਿਹਾ ਕਿ ਜਿਨ੍ਹਾਂ ਨੂੰ ਲੋਕਾਂ ਨੇ ਚੌਂਕੀਦਾਰ ਬਣਾਇਆ ਸੀ ਉਹ ਚੋਰ ਨਿਕਲੇ ਅਤੇ ਨਸ਼ੇ ਦੇ ਵਪਾਰੀ ਬਣ ਗਏ। ਸੁਖਬੀਰ ਬਾਦਲ ਤੇ ਤਾਂਜ ਕਰਦੇ ਉਹਨਾਂ ਕਿਹਾ ਕਿ ਸੁਖਬੀਰ ਬਾਦਲ ਆਪਣੇ ਨਿੱਜੀ ਫਾਇਦੇ ਦੇ ਵਾਸਤੇ ਵੱਡੇ ਬਾਦਲ ਨੂੰ ਚੋਣ ਮੈਦਾਨ ਵਿੱਚ ਉਤਾਰਨ ਦੀ ਤਿਆਰੀ ਕਰ ਰਿਹਾ ਹੈ, ਜਦਕਿ ਵੱਡੇ ਬਾਦਲ ਸਾਹਿਬ ਦੀ ਉਮਰ 93 ਸਾਲ ਹੈ ਅਤੇ ਉਹਨਾਂ ਨੂੰ ਆਰਾਮ ਦੀ ਜ਼ਰੂਰਤ ਹੈ। ਬਹੁਤ ਸਾਰੇ ਡੋਪ ਟੈਸਟ ਕਰਵਾਉਣ ਦੀ ਜਦੋਂ ਦੇਖੋ ਲੀਡਰਸ ਦੀ ਕ੍ਰੈਡੀਬਿਲਿਟੀ ਜਿਹੜਾ ਵਿਸ਼ਵਸਨੀਤਾ ਖਤਮ ਹੋ ਗਈ, ਕਿਉਂਕਿ ਪਿਛਲੇ 10 ਸਾਲਾਂ 'ਚ ਜਿਹੜੇ ਉਹ ਕਹਿੰਦੇ ਨੇ ਚੌਕੀਦਾਰ ਹੀ ਚੋਰ ਹੋ ਗਿਆ, ਜਿਹੜੇ ਪੰਥ ਦੇ ਰਾਖੇ ਸੀ ਪੰਜਾਬ ਦੇ ਰਾਖੇ ਸੀ ਉਹ ਹੀ ਚਿੱਟਾ ਵਿਕਾਉਣ ਲੱਗੇ, ਇਸ ਕਰਕੇ ਲੋਕਾਂ ਨੂੰ ਸ਼ੱਕ ਹੋ ਗਿਆ। ਮੇਰਾ ਹੈ ਵੀ ਡੋਪ ਟੈਸਟ ਤਾਂ ਤੁਸੀਂ ਹੋ ਜੂਗਾ, ਬਹੁਤ ਸਾਰੇ ਕਿਸੇ ਨੂੰ ਕੋਈ ਅਫੀਮ 'ਚ ਹੀ ਕਹਿੰਦਾ, ਕਿਸੇ ਨੂੰ ਕੋਈ ਸਮੈਕੀਆ ਕਹਿੰਦਾ, ਸਾਰੇ ਪਕੜੇ ਵੀ ਜਾਣਗੇ, ਪਰ ਜਦੋਂ ਤਾਈਂ ਲੀਡਰ ਦੀ ਨੀਅਤ ਦਾ ਕੋਈ ਟੈਸਟ ਨਹੀਂ ਹੁੰਦਾ। ਲੀਡਰਸ ਦੀ ਨੀਅਤ ਜਿਸ ਦਿਨ ਟੈਸਟ ਹੋਣ ਲੱਗੀ ਨਾ, ਉਸ ਦਿਨ ਮੈਨੂੰ ਲੱਗਦਾ ਪੰਜਾਬ ਜਾਂ ਦੇਸ਼ ਤਰੱਕੀ 'ਤੇ ਕਰੂਗਾ, ਨਹੀਂ ਤਾਂ ਨੀਅਤ ਹੀ ਖੋਟੀ ਹੈ।